लाया क्या? मेरी गल सुनो, सवेर दे तुसी उठे जे तीन वारी चाह पी ली आ, थोड़ी घट चाह पिया करो, गैस भांगी चाह ना। चल चाह ही पीना, मैं कहता पैके लाना। हां राजा गया चुगले? चल गया राजीव ते चल गया। पा गया कोड़ा पट्टी? आ पा गया। नहीं गल सुनो मेरी, गौरव उठे गया सी तो तू हथों पाई हो के आया वा, ते प्रीत ने हम ये गल दसी नी, इनू हमू गल दसनी चाहिदी। ओ ते चंगा होया कि अही गल गोलमोल कर ली ते पर्दा पा लिया, मामे ने घलिया पैसा मंगन पहली गल मुंडा कला तू भेजा उ सानू दादी तू मड़ा आया। जे पहला नंबर मैं पगे पुछा तू गया वा, ये उत्थे लड़न गया मुंडा ट्रैक्टर बाहरों कहता लै गया है, जे उत्थे उम्मीद की गल होई लोकां ते सानू सौ सौ गल्लां करनियां सी। वीर जी लड़न नहीं गया, मैंने दस के गया, गया तो पहली रौन ही, पर उत्थे जाके थोड़ा उन्होंने भी गुस्सा आ गया, उन्होंने भी गलती आ, प्यार नाल पुछन गया ही ते मने नहीं, ते जे वौन गया ते डक दे ही, चलो उन्हें धक्के मारे वाड़ियों इन्हां भी मारते हो, मैं इन्हीं कहिंदी भी नहीं मारे। दूजी गल कि रात तक आया नहीं, ना मेरा फोन ही चुके, मैं तो गेट से खलोती डीकदी रही कि रात ना आया, फिर मैं इन्हू पुछया मैं गौरव की गल, मम्मी बह जा, रात में इन्हें मेरे ना गल की आ, सवेरे अजे काम कुम कर दे उदो नू आप आ गए, मैनू तो दसन का मौका ही नहीं मिले। अगले तो कह गए ना कि तुम घर से रही, सियाणा मामा हो बाकी तेरे सामने ओते मुंह मुंह मैं तो बोलिया नहीं बहुता, ओते मुंह मुंह कहिंदे वी पैड़ी असीं पिछियों ही देणी आ, जे बंदिया चार गल हो के शायद मन जाण, बाकी घर चों कहिंदे हिस्सा नहीं देणा। पर वीर जी अभी ते गल गलत वा ना, साडी रोड ना पैड़ी बंदी अद्धी अद्धी, फिर हाने सहमती ना दे दे, कादे वास्ते लड़ाई झगड़ा करन गए। मेरी गल सुन प्रीत, तू ना टेंशन लई, मैं हैगी आ, किद्दां नहीं रोड वालों पैड़ी दिंदे, देणी आ ते बंदी वी आ लैणी आ, दो महीने चार महीने नहीं देन, फिर अहीं अपने साइड ते दो पालांगे, अक्सर रहना ते अहीं उत्थे जाके आ। हाय प्रीत, बवांगे तेरे कमरे च ही। नहीं किद्दां दीआं गल्लां करदी, तेरा उत्थे हिस्सा वा, ओह नाल नहीं लै गया बेचारा। मैं इह कहिंदी आ वी चलो जे आंदे आ वी अहीं कोठी पाई आ जां कोठी साडी आ, सानूं दो चार महीने देणगे, मिस्त्री लाउणे आ उत्थे, फिर ही लाके दो कमरे बनावांगे, इत्थों जाके ते मैं जावां रोटी का पचा नहीं देणी आ। ना ना तूं जावे कमरे च बह, फिर वेखदी भरा किद्दां कढ़दे आ, कोई नहीं अजे टाइम कढ़ तूं अपना ते मुड़ के जाओ, मैं नाल जाऊंगी। दुध इत्थों ला दा तूं, मज्ज वध गई दुध पाया, दुध ना फीड पाई है ते मज्ज दुध थोड़ा जिहा वध गई आ, ते तूं बाहरों ना दुध लै ते किलो दुध ला ला मुंडे नूं पीण नूं दिया कर, थोड़ी सेहत बने ओहदी, बेचारे नूं सवेर तों कम्म ते चल जांदा वा, फिर आण के वी चल करना पैंदा वा। दुध ते भाभी जी गौरव दे दोस्त दी मज्ज सुई आ, ओह वी कहण डए इत्थों ला लो चल, ओहदे नाल आ कि पैसे दा वी वाधा घाटा कर लईदा वा। चल कोई नहीं होण गए तूं मैनूं दे दी, बाद च आ जाणगे, तूं दुध इत्थों लवा, किते ओहनी दुध लैणा। गया कम्म ते अज पूरा? हां कम्म ते ते गया वा, बाकी एहो जी वीर जी जिदा ओह गल्लां करदे एहो जी कोई गल नहीं, मैनूं पता गौरव थोड़े कीते गए ते सिर नहीं आउंदा हुंदा, कुछ क्या होगा गलबात होई होगी ते धक्के मारते होणगे, मैं ते इहनूं वी कहिंदी हां कि पुत तेरी गलती है, चल वड्डा ही तेरे नाल छोटे हुंदे ना बड़ा ही करदा हुंदा ही, इह वी फिर हुण सियाणा होया दुनियादारी नूं समझदा आंदा, मम्मी तूं कहिड़ी दुनिया च जीण डई आ, उह जिहड़ा करदे इहने सारे पैली दे मतलब नूं करदे ही।
जावांगे गल करके आवांगे ते किते मुंडे नूं हुणे नहीं गल समझा दी भी किते कल्ला ना उधर नूं चल जी नहीं उहना नूं साख के पैणा ही ਉਹ ਨਹੀਂ ਜਾਂਦਾ ਭਾਬੀ ਜੀ ਇਦਾਂ ਦੀ ਨਹੀਂ ਕੋਈ ਗੱਲ ਬਾਹਰੋਂ ਬਾਹਰੋਂ ਸੱਟ ਪੇਟਾ ਮੁੰਡਿਆਂ ਲਵਾ ਕੇ ਤੇ ਘਰ ਭਾਲ ਦੇਣਾ ਕਹਿ ਦੇ ਸਾਨੂੰ ਕੀ ਪਤਾ ਵਾ ਬੜਾ ਜੇਠ ਤੇਰਾ ਤੇਜ਼ ਆ ਤੇ ਜਨਾਨੀ ਉਦੋਂ ਜਿਆਦੀ ਤੇਜ਼ ਆ ਨਹੀਂ ਉਹ ਤੇ ਸਿਆਣਾ ਬੰਦਾ ਸਹੀ ਗੱਲ ਕਰਦਾ ਕਨਾਮ ਸੋ ਉਹ ਸਿਆਣਾ ਤੇ ਹੈਗਾ ਪਰ ਮੁੰਡੇ ਜਨਾਨੀ ਦੇ ਮਗਰ ਲੱਗਾ ਨਾ ਤੁਸੀਂ ਵੀ ਮੰਨਿਆ ਕਰੋ ਚਲ ਮੈਂ ਸਰਪੰਚ ਨਾਲ ਗੱਲ ਕਰੂੰ ਆਪਣੇ ਨਾਲ ਵੀ ਇਦਾਂ ਸਾਡੀ ਕੁੜੀ ਨੇ ਇਦਾਂ ਕਰ ਲਿਆ ਫਿਰ ਚਲੋ ਬਹਿ ਕੇ ਗੱਲ ਕਰਾਂਗੇ ਹਾਂ ਤੇ ਸਰਪੰਚ ਨਾਲ ਗੱਲ ਕਰਿਓ ਜਿਹੜੀ ਗੱਲ ਕਰਨ ਵਾਲੀ ਹੈ ਬੀਜੀ ਨੂੰ ਪਤਾ ਹੈ ਨਾ ਗੱਲਾਂ ਦਾ ਪਿੰਡ ਦਾ ਸਰਪੰਚ ਚਾਰ ਬੰਦੇ ਉੱਪਰ ਬਹਿ ਕੇ ਗੱਲ ਕਰਦੇ ਇਹ ਗੱਲ ਨੂੰ ਲਪੇੜ ਦਿੰਦੀ ਹੈ ਕਿ ਇਹਨਾਂ ਲੜਾਈ ਕਰਨ ਦੀ ਲੋੜ ਹੀ ਨਹੀਂ ਹੈ ਤੇ ਜੇ ਘਰ ਦੇ ਵਿੱਚ ਸਹਿਮਤੀ ਨਾ ਹੋ ਜੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਇਹ ਫੈਸਲਾ ਵਾ ਜਿਹੜਾ ਅਗਰ ਘਰੋਂ ਬਾਹਰ ਦੇ ਚਾਰ ਬੰਦਿਆਂ ਦੇ ਵਿੱਚ ਹੋਇਆ ਤੇ ਕੀ ਹੋਇਆ ਘਰ ਦੇ ਫੈਸਲੇ ਘਰ 'ਚ ਹੀ ਹੋਣੇ ਚਾਹੀਦੇ ਤੇ ਬੀਜੀ ਨੂੰ ਨਾ ਦੱਸੀ ਇਹਨਾਂ ਤੇ ਟੈਨਸ਼ਨ ਲਾਇਆ ਮਰ ਜਾਣਾ ਵਾ ਮੈਂ ਤਾਂ ਅੱਗੇ ਵੀ ਨਹੀਂ ਉਹਨਾਂ ਨਾਲ ਕੋਈ ਗੱਲ ਕੀਤੀ ਨਹੀਂ ਉਦਾਂ ਦੱਸਿਓ ਵੀ ਗਏ ਤੇ ਉਹ ਇਦਾਂ ਕਹਿੰਦੇ ਆ ਕਿ ਜ਼ਿਆਦਾ ਨਾ ਦੱਸਿਓ ਬੀਜੀ ਨੂੰ ਆ ਸਾਹ ਸਾਹ ਲੜਾਈ ਲੜੀ ਬਾਰੇ ਨਾ ਅਸੀਂ ਮੁੰਡਾ ਲੜ ਕੇ ਆਇਆ ਉੱਥੇ ਕੋਈ ਨਹੀਂ ਮੈਂ ਆਪਣੇ ਹਿਸਾਬ ਨਾਲ ਆ ਵੀ ਗੱਲ ਨਹੀਂ ਗੱਲ ਆ ਚਲੋ ਕਰੋ ਮੈਂ ਸਬਜ਼ੀ ਰੱਖੀ ਤੇ ਆ ਚਲ ਪੀ ਲਈ ਚਾ ਮੈਂ ਵੀ ਜਾਵਾਂ ਬੜਾ ਬਾਹਰ ਜਾਣਾ ਕੰਮ ਚਲ ਜਾ ਜੇ ਉਹ ਆਏ ਸੀ ਤੇ ਮੈਂ ਕਿੰਨੀ ਕੁ ਦੂਰ ਸਾਂ ਮੈਨੂੰ ਮੋਟਰਸਾਈਕਲ ਤੇ ਜਾ ਕੇ ਲੈ ਆਉਂਦੇ ਉਹ ਬੀਜੀ ਮੈਂ ਹਾਂ ਮਾਹੀ ਮਾਸੀ ਕੋ ਗਏ ਤੁਸੀਂ ਇੰਨੇ ਦਿਨਾਂ ਦੇ ਕਹਿਣ ਦੇ ਜਾਣਾ ਜਾਣਾ ਕਹਿੰਦਾ ਮਗਰੇ ਹੀ ਆ ਗਏ ਨਾਲੇ ਆਣ ਕੇ ਕਰਨਾ ਵੀ ਕੀ ਸੀ ਬੀਜੀ ਨਹੀਂ ਕਰੀ ਸੀ ਉਹਨਾਂ ਨੇ ਸਾਰੀ ਗੱਲਬਾਤ ਕੀਤੀ ਆ ਤੂੰ ਪੱਕਾ ਹੀ ਮਨ ਬਣਾ ਲਿਆ ਤੂੰ ਉੱਥੇ ਜਾ ਕੇ ਮੈਂ ਰਹਿਣਾ ਵਾ ਬੀਜੀ ਔਖੇ ਟਾਈਮ 'ਚ ਆਈ ਹਾਂ ਬਥੇਰਾ ਟਾਈਮ ਕੱਢਿਆ ਤੁਸੀਂ ਪੁੱਤ ਜਵਾਨ ਹੋ ਗਿਆ ਵਾ ਸੁੱਖ ਨਾਲ ਇੱਕੋ ਹੀ ਮੇਰਾ ਭਰਾ ਵਾ ਜਿੱਦਾਂ ਮਰਜ਼ੀ ਆ ਭਰਾ ਭਰਜਾਈਆਂ ਜਿੱਦਾਂ ਦੇ ਮਰਜ਼ੀ ਵੀ ਹੋਣ ਪਰ ਜੁੱਤੀ ਫਿਰ ਇਸੇ ਵਿਹੜੇ 'ਚ ਲਾਉਣੀ ਮੈਂ ਆਣ ਕੇ ਚਾਚੇ ਤਾਂ ਇਹ ਕੋਈ ਨਹੀਂ ਬਣਦੇ ਮਾੜੇ ਚੰਗੇ ਆਪਣੇ ਹੀ ਕੰਮ ਆਉਂਦੇ ਆ ਅਤੇ ਮੈਂ ਨਹੀਂ ਚਾਹੁੰਦੀ ਕਿ ਮੇਰਾ ਇੱਥੇ ਰਹਿਣ ਨਾਲ ਮੈਂ ਇਹਨਾਂ ਦੀ ਸ਼ਰੀਕ ਬਣਾ ਜਾਂ ਸਾਡੇ ਵਿੱਚ ਕੋਈ ਉਹ ਪਿਆਰ ਹੀ ਨਾ ਰਹੇ ਪਹਿਲਾਂ ਵਾਂਗ ਮੈਂ ਆਪਣੇ ਘਰ ਹੀ ਠੀਕ ਹਾਂ ਬੀਜੀ ਨਾਲੇ ਹੁਣ ਗੌਰਵ ਵੀ ਕਹਿੰਦਾ ਵਾ ਕਿ ਮੰਮੀ ਆਪਣੇ ਪਿੰਡ ਚੱਲੀਏ ਵੇ ਫਿਰ ਵੀ ਉੱਥੇ ਸਾਡਾ ਕਿੱਲਾ 2 ਕਿੱਲੇ ਹੈਗੇ ਆ ਆਪਣਾ ਘਰ ਬਣਾਵਾਂਗੇ ਆਪਣਾ ਪਿੰਡ ਤਾਂ ਆਪਣਾ ਹੀ ਹੁੰਦਾ ਵਾ ਇੱਥੇ ਬੈਠੀ ਮੈਂ ਜਦੋਂ ਔਖੀ ਹਾਂ ਹੁਣ ਮੇਰਾ ਟਾਈਮ ਨਿਕਲ ਗਿਆ ਵਾ ਗੌਰਵ ਵੀ ਥੋੜ੍ਹੇ ਬਹੁਤੇ ਕਮਾਉਣ ਡਿਆ ਪਿਆ ਵਾ ਅਤੇ ਵਾਹੀ ਜੋਤੀ ਜੋਗਾ ਵੀ ਹੋ ਗਿਆ ਵਾ ਹੁਣ ਤੁਸੀਂ ਆਪ ਸਿਆਣੇ ਹੋ ਮੈਂ ਕੋਈ ਗਲਤ ਫੈਸਲਾ ਤਾਂ ਨਹੀਂ ਨਾ ਕੀਤਾ ਧੀਆਂ ਆਪਣੇ ਘਰ ਹੀ ਫੱਬਦੀਆਂ ਵਾ ਮੈਨੂੰ ਉੱਥੇ ਜਾਣਾ ਚਾਹੀਦਾ ਵਾ ਵੀਰ ਜੀ ਨਹੀਂ ਕਦੀ ਕਦਾਈ ਆਇਆ ਕਰਨਗੇ ਮਿਲਿਆ ਵਰਤਿਆ ਕਰਨਗੇ ਮੈਂ ਵੀ ਆ ਜਾਇਆ ਕਰੂੰਗੀ ਇੱਦਾਂ ਹੀ ਵਧੀਆ ਲੱਗਦਾ ਵਾ ਮੈਂ ਤਾਂ ਤੈਨੂੰ ਕਹਿੰਦੀ ਸਾਂ ਵੀ ਨਾਲ ਦਾ ਖੱਤਾ ਵਿਹਲਾ ਹੀ ਆ ਇਹ ਚ ਤੂੰ ਆਪਣਾ ਘਰ ਬਣਾ ਲਾ ਜਿੱਥੇ ਜਾਏਗੀ ਸਰੀਕਾ ਉੱਥੇ ਹੀ ਬਣਨਾ ਵਾ ਹਾਂ ਨਹੀਂ ਬੀਜੀ ਘਰ ਤੇ ਬਾਣੀ ਜਾਊਗਾ ਚੱਲ ਖੱਤੇ 'ਚ ਖੱਤੇ ਨੂੰ ਵਿਹਲਾ ਹੀ ਆ ਜੋਬਨ ਨੇ ਵੀ ਕੀ ਕਹਿਣਾ ਦੇ ਹੀ ਦੇਣਾ ਸੀ ਪਰ ਗੌਰਵ ਨਹੀਂ ਮੰਨਦਾ ਨਾਲੇ ਤੁਹਾਨੂੰ ਮੈਂ ਦੱਸਿਆ ਨਾ ਵੀ ਸ਼ਰੀਕ ਬਾਹਰ ਬਣ ਜਾਓ ਤੇ ਬਣ ਜਾਓ ਆਪਣੇ ਭੈਣ ਭਰਾਵਾਂ ਨਾਲ ਨਹੀਂ ਬਣਿਆ ਜਾਂਦਾ ਨਹੀਂ ਬਣਿਆ ਜਾਂਦਾ ਨਾਲੇ ਅਗਲੇ ਤਾਂ ਮੱਲ ਮਾਰ ਕੇ ਬੈਠੇ ਆ ਪਹਿਲੀ ਛੱਡਣ ਨੂੰ ਤਿਆਰ ਨਹੀਂ ਆ ਜਿੱਦਾਂ ਗੌਰਵ ਗੱਲ ਕਰਨ ਗਿਆ ਸੀ ਸਿੱਧਾ ਸਿੱਧਾ ਕਹਿਤਾ ਸੀ ਖਾਣ ਜੋਗੇ ਦਾਣੇ ਦੇਵਾਂਗੇ ਪਹਿਲੀ ਨਹੀਂ ਮਿਲਣੀ ਤੇ ਕੱਲ੍ਹ ਜੋਗ ਨੂੰ ਉਹਨਾਂ ਦੇ ਮੂੰਹ 'ਤੇ ਵੀ ਕਹਿ ਗਏ ਆ ਵੀ ਘਰ 'ਚੋਂ ਹਿੱਸਾ ਨਹੀਂ ਮਿਲਣਾ ਮੈਂ ਹਿੱਸਾ ਸਾਨੂੰ ਨਾ ਦੇਣ ਘਰ 'ਚੋਂ ਇੱਕ ਕਮਰਾ ਦੇ ਦੇਣਾ ਅਸੀਂ ਮਿਸਤਰੀ ਲਾ ਕੇ 2 ਕਮਰੇ ਜਿੰਨੇ ਦਿਨ ਬਣਾਉਣੇ ਸਾਨੂੰ ਉਨੇ ਦਿਨਾਂ ਵਾਸਤੇ ਮਹੀਨਾ 2 ਮਹੀਨੇ 3 ਮਹੀਨੇ ਫਿਰ ਅਸੀਂ ਆਪਣਾ ਸਮਾਨ ਚੁੱਕ ਲਾਂਗੇ ਇੱਥੋਂ ਸਮਾਨ ਹੈਗਾ ਹੀ ਸਾਡੇ ਕੋਲ ਕਿਹੜਾ ਨਾਲ ਜਿਹੜਾ ਰੱਖਣਾ ਅਸੀਂ ਸਮਾਨ ਤਾਂ ਸਾਰਾ ਘਰ ਨਵੇਂ ਸਿਰੇ ਤੋਂ ਬਣੂੰਗਾ ਤਾਂ ਫਿਰ ਹੀ ਆਉਣਾ ਵਾ ਅਤੇ ਜੇ ਆਪਾਂ ਇੱਥੇ ਬਹਿ ਗਏ ਤਾਂ ਉਹਨਾਂ ਦੇ ਪੈਲੀ ਬਿਲਕੁਲ ਨਹੀਂ ਛੱਡਣੀ ਉੱਥੇ ਜਾਵਾਂਗੇ ਫਸਲ ਬੀਜਿਆ ਕਰਾਂਗੇ ਵਾਇਆ ਕਰਾਂਗੇ ਇਕੱਲੇ ਨੂੰ ਪਤਾ ਹੋਊਗਾ ਉਹਨਾਂ ਦੀਆਂ ਤਾਂ ਗੱਲਾਂ ਤਾਂ ਆਉਂਦੀਆਂ ਮੈਂ ਤਾਂ ਇਹੋ ਜਿਹੀ ਗੱਲ ਕਦੀ ਸੋਚੀ ਨਹੀਂ ਢਿੱਡ 'ਚ ਜਿੱਦਾਂ ਦੇ ਉਹ ਗੱਲਾਂ ਕਰਕੇ ਗਏ ਆ ਉਹਨਾਂ ਦਾ ਵੀ ਇਰਾਦਾ ਸੀ ਮੈਨੂੰ ਐਵੇਂ ਨਹੀਂ ਆਉਂਦੇ ਮੁੰਡੇ ਨੂੰ ਬਾਹਰ ਕੱਢ ਦੇ ਵੀ ਮੁੰਡਾ ਬਾਹਰ ਨਿਕਲਿਆ ਜਾਊ ਨਿਕਲ ਜੂਗਾ ਨਾ ਅਤੇ ਇਹਨੇ ਕਦੀ ਵਾਈ ਜੋਤੀ ਕਰਨੀ ਪਹਿਲੀ ਸਾਡੇ ਜੋਗੀ ਰਹੂਗੀ ਲੋਕਾਂ ਦੇ ਢਿੱਡਾਂ ਵਿੱਚ ਤਾਂ ਇੰਨੀਆਂ ਖੋਟਾਂ ਵਾਂ ਇਹ ਕਰਕੇ ਮੈਂ ਕਹਿੰਦੀ ਵੀ ਮੈਨੂੰ ਆਪਣੇ ਘਰ ਹੀ ਜਾਣ ਦਿਓ ਤੁਸੀਂ ਹੁਣ ਕੇ ਕੁਲ ਤੇ ਆਏ ਕਿ ਨਹੀਂ ਆਏ ਅਜੇ ਕਿੱਥੇ ਆਉਂਦੇ ਬੀਜੀ ਵੀਰ ਜੀ ਤਾਂ ਕਹਿਣ ਡਏ ਸੀ ਵੀ ਜਾ ਕੇ ਬਹਿ ਕੇ ਇੱਕ ਵਾਰੀ ਗੱਲ ਕਰਕੇ ਆਵਾਂਗੇ ਵੀ ਜਿਹੜਾ ਹੱਕ ਬਣਦਾ ਉਹ ਤਾਂ ਬਣਦਾ ਵਾ ਬੇਵਜੂਲੀ ਦੀ ਲੜਾਈ ਦਾ ਕੋਈ ਫਾਇਦਾ ਨਹੀਂ ਆ ਬਹਿ ਕੇ ਗੱਲ ਕਰ ਲੈਂਦੇ ਹਾਂ ਦਿੰਦੇ ਕਿਉਂ ਨਹੀਂ ਗਏ ਵੇਖੀ ਲੈ ਕੇ ਦੱਸਦੇ ਭਰਾ ਕਹਿੰਦੇ ਵੀ ਜਿਹੜੀ ਰੋਡ ਦੇ ਨਾਲ ਪੈਲੀ ਆ ਉਹਦੇ ਵਿੱਚੋਂ ਨਹੀਂ ਦੇਣੀ ਰੋਡ ਵਾਲੀ ਪੈਲੀ ਦਾ ਮੁੱਲ ਹੁੰਦਾ ਵਾ ਉਹੀ ਮੈਂ ਤੇ ਕਿਹਾ ਸਹਿਮਤੀ ਦੇ ਨਾਲ ਵੀ ਅੱਧੀ ਤੁਸੀਂ ਰੱਖ ਲਓ ਅੱਧੀ ਸਾਨੂੰ ਦੇ ਦਿਓ ਤੇ ਅੱਧੀ ਬੰਬੀ ਲਾਗੂ ਦੇ ਦਿਓ ਤੇ ਬਣਦੀ ਵੀ ਆ ਬਣਦੀ ਵੀ ਆ ਤੇ ਜਾਣ ਕੇ ਤੇ 4 ਬੰਦੇ ਇਕੱਠੇ ਕਰ ਲਏ ਤਾਂ ਬਣਦੀ ਆ ਉਹ ਮੈਂ ਤਾਂ ਕਹਿੰਨੀ ਵੀ ਜੀ ਇਤਾਂ ਦੀ ਗੱਲ ਨਾ ਹੀ ਹੋਵੇ ਕਿ ਸਾਨੂੰ ਬੰਦੇ ਇਕੱਠੇ ਕਰਨੇ ਪੈਣ ਚੱਲ ਆਪਣੇ ਘਰ ਦੇ ਫੈਸਲੇ ਹੋ ਜਾਣ ਨਾ ਘਰ 'ਚ ਹੀ ਤਾਂ ਵਧੀਆ ਲੱਗਦੇ ਆ ਤੈਨੂੰ ਸਮਝ ਨਹੀਂ ਆਉਂਦੀ ਇਹੋ ਜਿਹੇ ਭੂਏ ਚੜ ਜਾਂਦੇ ਸਰੀਰ ਇਕੱਠੇ ਕਰਾਂਗੇ ਇਹਨਾਂ ਦੇ ਫਿਰ ਇਹਨਾਂ ਨੂੰ ਪਤਾ ਲੱਗਣਾ ਉਹਦਾ ਤੁਹਾਨੂੰ ਦਬਾਅ ਰੱਖਣਾ ਧਰਦੇ
ਇਹੋ ਹੀ ਜਾਣਗੇ ਹੁਣ ਮੈਂ ਤੇ ਜਾਣਾ ਨਹੀਂ ਬੀਜੀ ਕੋਈ ਨਹੀਂ ਗੌਰਵ ਮੇਰਾ ਹੋ ਗਿਆ ਸਿਆਣਾ ਉਹਨੇ ਲੈ ਲੈਣੀ ਪੈਣੀ ਉਹਨਾਂ ਕੋ ਵੇਖੀ ਕਿੱਦਾਂ ਲੈਂਦਾ ਗੂਟ ਰੱਖ ਕੇ ਰੰਗਾਂ ਚ ਕੋਈ ਨੀ ਹੁਣ ਤੂੰ ਆ ਕੇ ਵੇਖੀ ਵੜ ਕੇ ਵੇਖੀ ਪੈਲੀ ਚ ਦਹੀਂ ਭਲਾ ਛੱਟਾ ਕਿੱਦਾਂ ਦਿੰਦਾ ਵਾ ਤੇ ਮੈਂ ਬੀਜ ਆਪਣੇ ਕਿੱਥੇ ਰੱਖਿਆ ਵਾ ਮੈਂ ਜਾਣਾ ਵਾ ਗੌਰਵ ਏਦਾਂ ਦੇ ਕੰਮ ਨੀ ਕਰੀ ਦੇ ਜਾਣਾ ਵਾ ਤੂੰ ਮਾਮਾ ਤੇਰਾ ਜਾਊਗਾ ਆਪਾਂ ਨਾਲ ਨਾਲ ਗੱਲ ਕਰਕੇ ਜਾਵਾਂਗੇ ਉਮੀ ਮੈਂ ਡਰਦਾ ਵਾਂ ਤੁਸੀਂ ਬੀਜ ਦੱਸੋ ਕਿੱਥੇ ਆ ਮੈਂ ਜਾਣਾ ਮੈਂ ਤੁਹਾਨੂੰ ਬਸ ਕਹਿਤਾ ਜੇ ਪਹਿਲੀ ਤੂੰ ਬਾਅਦ ਗਿਆ ਹੁਣ ਬੰਨੇ ਚੜ ਕੇ ਦੱਸੀ ਚੰਗਾ ਨੀ ਬੋਲਿਆ ਕਹਿੰਦਾ ਤੂੰ ਪੈਲੀ ਵੜ ਕੇ ਦਿਖਾਈ ਉੱਥੇ ਬਹਿ ਗੱਲ ਕਰ ਦੱਸ ਕੀ ਹੋਇਆ ਬਹਿ ਕੇ ਨੀ ਗੱਲ ਕਰਨੀ ਚਲਦੀ ਚਲਦੀ ਸਾਹਮਣੇ ਸਾਰੀ ਤੂੰ ਲੜਵਾਈ ਗੱਲ ਚੰਗੇ ਲੱਗਦਾ ਰਾਜ ਰੋਕਣ ਦਾ ਕੀ ਮਤਲਬ ਗਲਤ
जिदा मर्जी वीर जी घर ते अपना ही आना जलूस ते अपने घर ते उत्थे भी निकल दिया दूजी गल तू कम ते ज्यादा तू उतरती क्यों ना जेड़ा दूआ रास्ता उतर गया कर तू जाड़ को उतर ही लंघ गया जवाब दूंगा रोज गड़ी वीर जी मेनू नहीं चाहिए ਏਦਾਂ ਨੀ ਖਲਾਣ ਦੀ ਲੋੜ ਜੇ ਤੂੰ ਘਰ ਆਣ ਕੇ ਗੱਲ ਕਰ ਗਿਆ ਵਾ ਤੇਰਾ ਕੀ ਫਰਜ਼ ਵਾ ਵੀ ਤੂੰ ਉੱਥੇ ਰਾਵਾਂ ਗਲੀ ਘੇਰੇ ਮੁੰਡੇ ਨੂੰ ਮੈਂ ਤਾਂ ਵੀਰ ਜੀ ਸਾਰੀ ਉਮਰ ਤੁਹਾਡੇ ਸਾਹਮਣੇ ਗੱਲ ਹੀ ਨਹੀਂ ਕੀਤੀ ਪਰ ਹੁਣ ਗੁੱਸਾ ਮੈਨੂੰ ਵੀ ਬੜਾ ਵਾ ਨਾ ਬਈ ਮੂੰਹ ਇਹੋ ਜਿਹੀਆਂ ਗੱਲਾਂ ਕਰਨ ਦਿਆ ਪਈ ਆ ਟੈਨਸ਼ਨ ਨਹੀਂ ਲੈਣੀ ਮੈਂ ਤੇਰੇ ਨਾਲ ਆ ਕਿੱਦਾਂ ਦੀ ਹੱਥ ਦਿੰਦੇ ਦਿਲ ਦੇ ਜੁੱਤੀਆਂ ਲੈਣਾ ਵਾ ਤੈਨੂੰ ਪਤਾ ਹੈਗਾ ਆਪਣੀ ਭਰਜਾਈ ਦਾ ਕਿ ਕਿੱਦਾਂ ਦੀ ਆ ਚੱਲ ਪਾਣੀ ਪੂਰੀ ਯਾਰ ਨੂੰ ਚੱਕਰ ਚਲੋ ਮੈਂ ਕਰਨ ਲਈ ਗੱਲ ਆਪੇ ਗੁਨਾਮ ਕਰ ਗਿਆ ਸੀ ਟਾਈਮ ਨਾ ਨਾ ਪੁੱਤ ਵਾ ਉੱਠ ਇੱਧਰ ਆ ਯਾ ਪਾਣੀ ਪੂਰੀ ਕਹਤੇ ਮੈਂ ਕਰਨ ਲਈ ਗੁਨਾਮ ਕਰ ਗਿਆ ਕੋਈ ਗੱਲ ਨਹੀਂ ਸਹਿਬਾਨ।